फगवाड़ा के महला न्यू संतोखपुरा विखे स्थित श्री गुरु रविदास महाराज जी के गुरद्वारा विखे चोरी होने का मामला सामने आया है। इस मौके गलबात करदिया महला वासियों ने दसिया कि चोर गुरद्वारा साहिब के पिछले पास्यों पौड़ी लगा के शीशा तोड़ के अंदर दाखिल होए। उन्होंने कहा कि चोरों ने इस दौरान एम्पलीफायर और बर्तन चोरी कर ले ते फरार हो गए। उन्होंने कहा कि इस चोरी नाल गुरद्वारा साहिब का 35 से 40 हज़ार रुपए तक का नुकसान हो गया। उन्होंने कहा कि इस चोरी की घटना संबंधी फगवाड़ा पुलिस को सूचित कर दिया गया है। ਮੇਰਾ ਨਾਮ ਮਮਤਾ ਦੇਵੀ ਹੈ। ਹਾਂਜੀ, ਕੀ ਇਹ ਮਾਮਲਾ ਜਿਹੜਾ ਅੱਜ ਤੁਸੀਂ ਗੁਰਦੁਆਰੇ ਵਿੱਚ ਇਕੱਠੇ ਹੋਏ ਆ? ਇੱਥੇ ਜੀ ਚੋਰੀ ਹੋ ਗਈ ਆ। ਚੋਰੀ 60-70 ਹਜ਼ਾਰ ਰੁਪਏ ਦੀ ਨੁਕਸਾਨ ਹੋ ਗਿਆ। ਕਿਹੜਾ ਮਹੱਲਾ ਪੈਂਦਾ ਜੀ? ਜੀ ਸੰਤੋਖਪੁਰਾ। ਸੰਤੋਖਪੁਰਾ, ਨਿਊ ਸੰਤੋਖਪੁਰਾ। ਨਿਊ ਸੰਤੋਖਪੁਰਾ, ਹਾਂਜੀ 14 ਨੰਬਰ ਗਲੀ। ਇਸ ਘਟਨਾ ਦੀ ਪੁਲਿਸ ਸੂਚਨਾ ਦਿੱਤੀ ਤੁਸੀਂ? ਹਾਂਜੀ ਹਾਂਜੀ। ਪੁਲਿਸ ਆਈ ਸੀ ਮੌਕੇ ਤੇ? ਹਾਂਜੀ ਹਾਂਜੀ। ਕੋਈ ਸੀਸੀਟੀ ਕੈਮਰੇ ਜ਼ਿਆਦਾ ਹੋਵੇ ਬੰਦਾ? ਜੀ ਦੇਖਣ ਗਏ ਹੋ ਅਜੇ ਤੱਕ। ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ? 70-80 ਲੱਖ ਸਾਕ ਹੋ ਗਈ ਗਿਆ। ਥੱਲੇ ਸਟੋਰ 'ਚੋਂ ਭਾਂਡੇ ਬਰਤਨ ਸਾਰੇ ਲੈ ਕੇ ਕੱਢ ਕੇ। ਗੁਰਦੁਆਰਾ ਸਾਹਿਬ ਜੀ ਇੱਕ ਮਤਭੰਗੀ ਘਟਨਾ ਹੋ ਗਈ ਹੈ, ਕਿਉਂਕਿ ਇੱਥੇ ਚੋਰੀ ਹੋ ਗਈ ਆਪਣੇ ਅੰਦਰੋਂ ਪਿੱਛੇ ਬੈਕ ਸਾਈਡ ਤੋਂ ਕਬਰਸਤਾਨ ਦੇ ਵਿੱਚੋਂ ਸ਼ੀਸ਼ਾ ਤੋੜ ਕੇ ਅੰਦਰ ਐਂਟਰ ਹੋ ਗਿਆ ਅਤੇ ਗੁਰਦੁਆਰਾ ਸਾਹਿਬ ਭੰਨ ਤੋੜ ਵੀ ਕਰ ਦਿੱਤੀ ਹੈ। ਉੱਥੇ ਦਾ ਇੱਕ ਐਂਪ ਅਤੇ ਬਰਤਨ ਕਾਫੀ ਲੈ ਗਏ ਆ, ਨੁਕਸਾਨ ਬਹੁਤ ਹੋ ਗਿਆ। ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਲਗਭਗ ਜੀ 25-30 ਹਜ਼ਾਰ ਦਾ ਤਾਂ ਐਂਪ ਸੀਗਾ, ਨਵਾਂ ਹੀ ਲਿਆ ਸੀਗਾ ਹਾਲੇ, ਅਤੇ ਉਦੋਂ ਬਾਅਦ ਬਰਤਨ ਹੈਗੇ ਆ 30-40 ਹਜ਼ਾਰ ਦੇ ਗੇੜ ਗੇੜ ਮਤਲਬ ਨੁਕਸਾਨ ਹੋ ਗਿਆ। ਇਸ ਘਟਨਾ ਦੀ ਜਿਹੜੀ ਤੁਸੀਂ ਪੁਲਿਸ ਸੂਚਨਾ ਦਿੱਤੀ ਹੈ ਜੀ? ਹਾਂਜੀ, ਉਹ ਥਾਣੇਦਾਰ ਸਾਹਿਬ ਆਏ ਆ ਸੀਸੀਟੀਵੀ ਚੈੱਕ ਕਰਦੇ ਆਲੇ ਦੁਆਲੇ ਦੇ। ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਜੀ ਇਸ ਘਟਨਾ ਦੀ? ਸਾਨੂੰ ਜੀ 9:30 ਵਜੇ ਇੱਥੇ ਸਾਹਮਣੇ ਘਰ ਜਿਹੜਾ ਕੋਈ ਇੰਚਾਰਜ ਹੈਗਾ ਆ ਦੀਦੀ ਜੀ, ਅਤੇ ਉਹਨਾਂ ਨੇ ਫੋਨ ਕੀਤਾ ਸੀਗਾ ਵੀ ਇੱਥੇ ਚੋਰੀ ਹੋ ਗਈ ਆਪਣੇ ਘਰ। ਇਹ ਕੋਈ ਜਿੰਦੇ ਵਗੈਰਾ ਭੰਨ ਗਿਆ ਜਾਂ ਪਿੱਛੋਂ ਕੋਈ? ਪਿੱਛੋਂ ਐਂਟਰੀ ਕਰ ਗਿਆ ਜੀ, ਅਤੇ ਉਹ ਵੱਡੀ ਵਿੰਡੋ ਲੱਗੀ ਹੈ ਸ਼ੀਸ਼ੇ ਵਾਲੀ, ਅਤੇ ਉਹ ਭੰਨ ਕੇ ਐਂਟਰ ਕਰ ਗਿਆ। ਉਧਰ ਚੋਰੀ ਦੀ ਸੂਚਨਾ ਮਿਲਦੇ ਸਾਰ ਹੀ ਥਾਣਾ ਸਤਨਾਮਪੁਰਾ ਦੇ SHO ਜਤਿੰਦਰ ਕੁਮਾਰ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਤੇ ਮਹੱਲਾ ਵਾਸੀਆਂ ਪਾਸੋਂ ਚੋਰੀ ਦੀ ਜਾਣਕਾਰੀ ਹਾਸਲ ਕੀਤੀ। SHO ਜਤਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜਲਦ ਹੀ ਚੋਰਾਂ ਨੂੰ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। ਕੀ ਮਾਮਲਾ ਸਰ ਜਿਹੜਾ ਅੱਜ? ਹਾਂਜੀ, ਸਾਨੂੰ ਪਹਿਲਾਂ ਹੁਣੇ ਫੋਨ ਆਇਆ ਕਿ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ ਹੈ, ਉੱਥੇ ਆਇਆ ਸੀ, ਅਤੇ ਇੱਕ ਐਂਪ ਅਤੇ ਇੱਕ ਕੁਛ ਕੁ ਭਾਂਡੇ ਲਿਖੇ ਚੋਰ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਅਤੇ ਕੈਮਰੇ ਚੈੱਕ ਕੀਤੇ ਜਾ ਰਹੇ ਹਾਂ, ਜਲਦੀ ਜਲਦੀ ਉਹ ਚੋਰਾਂ ਨੂੰ ਫੜਨਾ ਹੈ। ਥੈਂਕ ਯੂ। ਕੋਈ ਕੈਮਰੇ ਕੁਮਰੇ ਆਲੇ ਦੁਆਲੇ ਲੱਗੇ? ਉਹ ਆਪਾਂ ਹਾਲੇ ਤਾਂ ਲੱਗੇ ਨੇ, ਉਹ ਕੈਮਰੇ ਚੈੱਕ ਕਰ ਰਹੇ ਹਾਂ।